हेलो फ्रेंड्स, मैं स्वागत करता तुहाडा जी एक नवे ब्लॉग विच। मैं आशा करता कि तुसी सारे ठीक होवोगे। तो जिवें जिवें कि आप देख रहे हैं कि दुनिया में करोना महामारी करके बहुत सारिया पाबंदियां लगिया हुई ने, तो हौली हौली ये पाबंदियां सरकार हटा रही है। तो मैं अच्छ एक प्लैन बनाया है तुहानू, अच्छ घुमा के लिया एक वधिया जगह से, प्रसिद्ध जगह पटियाला रॉयल सिटी विच ओमैक्स मॉल पटियाला। तो चलो एक्सपीरियंस शेयर तुहाडे नाल करांगा मैं, मतलब की मैनू वधिया लग्या ते की माहौल आ उत्थे। तो चलो आप चलते हैं ओमैक्स मॉल पटियाला। हाँ जी दोस्तों, चलो चलते हैं पटियाले। सुबह का टाइम है, तुसी देख सकते हो गर्मी थोड़ी जी ज़्यादा है, पर ठीक लगता है मौसम सुबह सुबह का। तो दोस्तों तुसी देख रहे हो नाभा रोड मलो, तो मेरे राइट हैंड साइड सर्वधिकारी स्कूल है, तो जिते मैं अठवीं तक पढ़िया सी, ते उदो अठवीं क्लास च मैं फस्ट आया सी। ते जदों भी मैं इतों लंघदा तो मेरिया यादा ताजिया हो जाए ने कि मैं इतने पढ़िया सी, मतलब वधिया लगता सोच के भी इतने क्लास मैं आ क्लास मैं इतने पढ़िया सी। ते दोस्तों हुण तुसी देख रहे हो पिंड अकालगढ़ का टोल टैक्स, जो कि जिला पटियाले विच पैंदा है। टोल टैक्स अकालगढ़, ते हुण मैं क्रॉस करता जा रहा पटियाले वल वध रहा नाभा रोड मलो तो। ते दोस्तों तुसी जिवें कि तुहानू पता ही है किसानां ने अंदोलन किया होया है सरकार विरुद्ध, ते इत्थे राइट हैंड साइड मेरे किसानां ने विरोध किया होया है टोल टैक्स का, वी असीं टोल टैक्स नहीं देवांगे। आपां नूं सब नूं किसानां दा सहयोग देना चाहिदा है। हाँ जी दोस्तों, तुसी देख रहे हो मेरे लैफ्ट हैंड साइड चहल दा पेट्रोल पंप है, ते इत्थों मैं हुण पेट्रोल पवाना है। दोस्तों ये मैं बारे एक खास गल शेयर करना चाहना है, ये मेरे फादर साहब दसते होंगे ने कि यह पेट्रोल पंप बहुत पुराना है, उन्होंने टाइम तो पहलों का भी ये पेट्रोल पंप इतने स्थित है। इन्हों का पेट्रोल वधिया है, तो डीजल भी वधिया बेस्ट क्वालिटी का, दोनों बेस्ट क्वालिटी ने पेट्रोल ते डीजल दियाँ। पर सरकार नूं पेट्रोल ते डीजल दियाँ कीमतां थोड़िया घट करनियां चाहीदियां हन, जो कि बहुत ज़्यादा ने। तुसीं देख रहे हो चहल दा पेट्रोल पंप। तो तुसी देख रहे हो हुण इत्थों मैं निकल रहा पटियाले वल वध रहा चहल क्रॉस करके। तो हुण तुसी देख रहे हो मैं पासों वल तरफ वध रहा, पासों तरफ वध रहा हुण मैं क्रॉस करता होया पासों विच ही लंघांगा पटियाले नूं। हाँ जी दोस्तों, तुसी देख रहे हो हुण कि मैं पासों क्रॉस कर गया, तो हुण मैं पटियाले वल वध रहा पासो रोड पटियाला। तो हाँ जी दोस्तों, हुण तुसी देख रहे हो पटियाले का पिंड आलो वाले, जो कि जिला पटियाले विच पैंदा है, तो मेरे लैफ्ट हैंड साइड श्री गुरद्वारा साहिब ने। तुसी देख रहे हो आलो वाल मैं क्रॉस कर रहा पटियाले वल वध रहा, पिंडां विच भी बहुत सहूलतां होण लग गईआं हुण, काफ़ी दुकानां ने इत्थे। धनौरी क्रॉस करके मैं पटियाले वल वध रहा, पिंडां विच भी लोग दोस्तों एस बी आई दीआं ब्रांचां ने, जो कि वधिया गल है, लोगों नूं अपनी जरूरत इत्थी पूरी हो जाती है पैसे धेले की, अपने पैसे की जरूरत लोग इत्थी पूरी कर सकते हैं पिंडां विच। दोस्तों हुण तुसी देख रहे हो श्री राजीव गांधी लॉ यूनिवर्सिटी, जो कि पटियाले के रास्ते विच आंदी है, तुहानूं मैं कुछ दृश्य दिखाया है। तो हुण मैं नहर क्रॉस करके पटियाले वल वध रहा, तो दोस्तों हुण तुसी देख रहे हो मैं पटियाले विच एंटर होण लग्या थापर कॉलेज कोल, रैड लाइटां कोल खड़ा ही हाँ। तो हुण मैं क्रॉस करांगा पटियाले नूं, तो हुण मैं क्रॉस करांगा लाइट्स,
ਤੇ ਦੋਸਤੋ ਤੁਸੀਂ ਮੇਰੇ ਰਾਈਟ ਹੈਂਡ ਸਾਈਡ ਦੇਖ ਰਹੇ ਹੋ ਜੱਗੀ ਸਵੀਟ ਹੈ ਜੋ ਕਿ ਫੇਮਸ ਦੁਕਾਨ ਹੈ ਸਵੀਟਸ ਬੇਕਰੀ ਰੈਸਟੋਰੈਂਟ ਤੇ ਹੁਣ ਮੈਂ ਪੁੱਲ ਚੜ੍ਹ ਰਿਹਾ ਹਾਂ ਲੀਲਾ ਭਵਨ ਦੇ ਵਿੱਚ ਹੋ ਕੇ ਲੀਲਾ ਭਵਨ ਵਿੱਚ ਦੀ ਹੋ ਕੇ ਫਿਰ ਲੰਘਾਂਗਾ ਓਮੈਕਸ ਮਾਲ ਪਟਿਆਲਾ ਮੈਂ ਬਾਰਾਦਰੀ ਪਟਿਆਲਾ ਵਿੱਚੋਂ ਲੰਘ ਰਿਹਾ ਓਮੈਕਸ ਮਾਲ ਪਟਿਆਲਾ ਤਰਫ ਵੱਧ ਰਿਹਾ ਤੁਸੀਂ ਦੇਖ ਸਕਦੇ ਹੋ ਗਰਮੀ ਹੋ ਗਈ ਹੈ ਥੋੜ੍ਹੀ ਦੋਸਤੋ ਮੌਸਮ ਵਿੱਚ ਅਤੇ ਦੋਸਤੋ ਹੁਣ ਤੁਸੀਂ ਦੇਖ ਰਹੇ ਹੋ ਓਮੈਕਸ ਮਾਲ ਪਟਿਆਲਾ ਦਾ ਬਾਹਰਲਾ ਵਿਊ ਅਤੇ ਦੇਖਦੇ ਹਾਂ ਕੀ ਮਾਹੌਲ ਹੈ ਅਤੇ ਮੈਂ ਮਾਲ ਦੇ ਵਿੱਚ ਐਂਟਰ ਕਰਨ ਲੱਗਿਆ ਸਿਕਿਉਰਿਟੀ ਪਾਸ ਕਰਕੇ ਹੱਥ ਸੈਨੀਟਾਈਜ਼ ਕਰਵਾਏ ਦੋਸਤੋ ਇਹਨਾਂ ਨੇ ਜੋ ਕਿ ਇੱਕ ਮੈਨੂੰ ਵਧੀਆ ਗੱਲ ਲੱਗੀ ਮਾਸਕ ਮੇਰੇ ਲਗਾਇਆ ਹੋਇਆ ਸੀ ਅਤੇ ਹੱਥ ਸੈਨੀਟਾਈਜ਼ ਕਰਵਾਏ ਦੋਸਤੋ ਹੁਣ ਤੁਸੀਂ ਦੇਖ ਰਹੇ ਹੋ ਓਮੈਕਸ ਮਾਲ ਪਟਿਆਲਾ ਦਾ ਵਿਊ ਜੋ ਕਿ ਮੈਂ ਤੁਹਾਨੂੰ ਦਿਖਾਵਾਂ ਇਹ ਇੱਕ ਸਾਈਡ SRS ਸਿਨੇਮਾਜ਼ ਦੀਆਂ ਟਿਕਟ ਬੁੱਕ ਕਰਦੇ ਹਾਂ ਆਪਾਂ ਔਨਲਾਈਨ ਵੀ ਕਰ ਸਕਦੇ ਹਾਂ ਇੱਥੇ ਵੀ ਲੈ ਸਕਦੇ ਹਾਂ ਫਿਜ਼ੀਕਲੀ ਤੌਰ 'ਤੇ ਅਤੇ ਹੁਣ ਤੁਹਾਨੂੰ ਮੈਂ ਵਿਊ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਓਮੈਕਸ ਮਾਲ ਪਟਿਆਲਾ ਦੇ ਸ਼ੋਪਸ ਦੀਆਂ ਤੁਹਾਨੂੰ ਸ਼ੋਪਸ ਦੇ ਵਿਊ ਦਿਖਾਵਾਂਗਾ ਕਿਆ ਕਿਆ ਬਾਟਾ ਦੇ ਸ਼ੋਰੂਮਸ ਨੇ ਇੱਥੇ ਐਡੀਡਾਸ ਦਾ ਸ਼ੋਰੂਮ ਹੈ ਬਾਕੀ ਹੋਰ ਸ਼ੋਰੂਮ ਜਿਹੜੇ ਵੀ ਨੇ ਉਹ ਤੁਹਾਨੂੰ ਸਾਰੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਮੈਂ ਦੋਸਤੋ ਬਹੁਤ ਹੀ ਪਿਆਰਾ ਵਿਊ ਹੈ ਬਹੁਤ ਹੀ ਭੀੜ ਹੈ ਇੱਥੇ ਪਰ ਲੋਕਾਂ ਨੂੰ ਮਾਸਕ ਲਗਾਉਣੇ ਚਾਹੀਦੇ ਨੇ ਮੇਰੇ ਮਾਸਕ ਲੱਗਿਆ ਹੋਇਆ ਹੈ ਪਰ ਲੋਕਾਂ ਨੂੰ ਵੀ ਮਾਸਕ ਲਗਾਉਣੇ ਚਾਹੀਦੇ ਨੇ ਪ੍ਰੀਕੋਸ਼ਨ ਵਰਤਣੀਆਂ ਚਾਹੀਦੀਆਂ ਨੇ COVID-19 ਤਰਫ ਜੇ ਆਪਾਂ ਪ੍ਰੀਕੋਸ਼ਨ ਵਰਤਾਂਗੇ ਤਾਂ ਹੀ ਕੁਝ ਆਪਣਾ ਅੱਗੇ ਵੱਧ ਪਾਵੇਗਾ ਦੇਸ਼ ਹੱਥਾਂ ਨੂੰ ਸੈਨੇਟਾਈਜ਼ ਕਰੋ ਕੁਛ ਕੁ ਲੋਕਾਂ ਦੇ ਮਾਸਕ ਲੱਗੇ ਹੋਏ ਸੀਗੇ ਪਰ ਕੁਛ ਕੁ ਲੋਕਾਂ ਦੇ ਮਾਸਕ ਮਾਲ ਵਿੱਚ ਨਹੀਂ ਲੱਗੇ ਹੋਏ ਸੀ ਜੋ ਕਿ ਮੈਨੂੰ ਇੱਕ ਬਹੁਤ ਬੁਰੀ ਗੱਲ ਲੱਗੀ ਦੋਸਤੋ ਇੱਥੇ ਲਗਭਗ ਸਾਰੇ ਹੀ ਸ਼ੋਰੂਮ ਨੇ ਸਾਰੀਆਂ ਕੰਪਨੀਆਂ ਸ਼ੋਰੂਮ ਨੇ ਤੁਸੀਂ ਆ ਸਕਦੇ ਹੋ ਵਿਜ਼ਿਟ ਕਰ ਸਕਦੇ ਹੋ ਕੁਛ ਵੀ ਅਗਰ ਤੁਸੀਂ ਖਰੀਦਣਾ ਹੋਵੇ ਤਾਂ ਇੱਥੋਂ ਵਧੀਆ ਖਰੀਦ ਸਕਦੇ ਹੋ ਰੇਟ ਵੀ ਇਹਨਾਂ ਦੇ ਜਾਇਜ਼ ਨੇ ਅਤੇ ਦੋਸਤੋ ਰੇਟ ਮੈਟਰ ਨਹੀਂ ਕਰਦਾ ਕੁਆਲਿਟੀ ਮੈਟਰ ਕਰਦੀ ਹੈ ਕੁਆਲਿਟੀ ਵਧੀਆ ਹੋਣੀ ਚਾਹੀਦੀ ਹੈ ਤਾਂ ਆਪਾਂ ਪੈਸੇ ਖਰਚ ਦਿੰਦੇ ਹਾਂ ਚੀਜ਼ ਅਗਰ ਵਧੀਆ ਆਪਾਂ ਨੂੰ ਕੁਆਲਿਟੀ ਮਿਲ ਰਹੀ ਹੈ ਤਾਂ ਆਪਾਂ ਪੈਸੇ ਬੇਝਿਜਕ ਹੋ ਕੇ ਲਗਾ ਦਿੰਦੇ ਹਾਂ ਦੋਸਤੋ ਜੋ ਇਹ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਇਹ ਫਸਟ ਫਲੋਰ ਹੈ ਅਤੇ ਮੈਂ ਨੀਚੇ ਗਰਾਊਂਡ ਫਲੋਰ 'ਤੇ ਵੀ ਜਾਵਾਂਗਾ ਮੈਂ ਸੈਕਿੰਡ ਫਲੋਰ 'ਤੇ ਵੀ ਤੁਹਾਨੂੰ ਵਿਊ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਸੈਕਿੰਡ ਫਲੋਰ ਦਾ ਵੀ ਹਾਂਜੀ ਦੋਸਤੋ ਚੱਲਦੇ ਹਾਂ ਆਪਾਂ ਮਾਲ ਦੇ ਸੈਕਿੰਡ ਫਲੋਰ 'ਤੇ ਅਤੇ ਐਲੀਵੇਟਰ ਵਿੱਚ ਜੀ ਜਾ ਰਿਹਾ ਮੈਂ ਉੱਪਰ ਤਰਫ ਵੱਧ ਰਿਹਾ ਤੁਹਾਨੂੰ ਸੈਕਿੰਡ ਫਲੋਰ ਵੀ ਦਿਖਾਵਾਂਗਾ ਤੁਸੀਂ ਉੱਪਰੋਂ ਵਿਊ ਵੀ ਦੇਖ ਸਕਦੇ ਹੋ ਮਾਲ ਵਧੀਆ ਲੱਗਦਾ ਹੈ ਅਤੇ ਇੱਥੇ ਲੋਕ ਦੋਸਤੋ ਥੀਏਟਰਸ ਵੀ ਨੇ ਚਾਰ ਥੀਏਟਰਸ ਨੇ ਇੱਥੇ SRS ਸਿਨੇਮਾਜ਼ ਆਪਾਂ ਟਿਕਟਸ ਔਨਲਾਈਨ ਬੁੱਕ ਕਰ ਸਕਦੇ ਹਾਂ ਜਾਂ ਆਪਾਂ ਇੱਥੇ ਫਿਜ਼ੀਕਲ ਵੀ ਲੈ ਸਕਦੇ ਹਾਂ ਤੁਹਾਨੂੰ ਨੀਚੇ ਦਿਖਦਾ ਹੋਏਗਾ SRS ਸਿਨੇਮਾ ਟਿਕਟਸ ਉੱਥੋਂ ਵੀ ਤੁਸੀਂ ਲੈ ਸਕਦੇ ਹੋ ਟਿਕਟ ਮਨ ਪਰਚਾਵੇ ਦਾ ਸਾਧਨ ਆਪਣਾ ਇਹ ਦੋਸਤੋ ਮੈਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਪੂਰਾ ਵਲੌਗ ਦੇ ਦੇਵਾਂ ਇੱਕ ਮਾਲ ਦਾ ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ
ਅਤੇ ਹਾਂਜੀ ਦੋਸਤੋ ਚਲੋ ਚੱਲਦੇ ਹਾਂ ਆਪਾਂ ਨੀਚੇ ਗਰਾਊਂਡ ਫਲੋਰ 'ਤੇ। ਮੈਂ ਗਰਾਊਂਡ ਫਲੋਰ ਵੱਲ ਵੱਧ ਰਿਹਾ ਅਤੇ ਚਲੋ ਚੱਲਦੇ ਹਾਂ ਆਪਾਂ ਨੀਚੇ। ਸੈਕਿੰਡ ਫਲੋਰ ਤਾਂ ਆਪਾਂ ਪੂਰਾ ਦੇਖ ਹੀ ਲਿਆ ਏ। ਚਲੋ ਚੱਲਦੇ ਆਪਾਂ ਗਰਾਊਂਡ ਫਲੋਰ 'ਤੇ। ਦੋਸਤੋ ਤੁਸੀਂ ਦੇਖ ਰਹੇ ਹੋ ਗਰਾਊਂਡ ਫਲੋਰ, ਜੋ ਕਿ ਇੱਥੇ ਈਜ਼ੀ ਡੇ ਵੀ ਹੈ, ਬਿੱਗ ਬਾਜ਼ਾਰ ਜਿਹਨੂੰ ਵੀ ਕਹਿ ਸਕਦੇ ਹਾਂ ਆਪਾਂ। ਈਜ਼ੀ ਡੇ ਕਹਿੰਦੇ ਨੇ ਸਾਰੇ ਲੋਕ, ਜੋ ਆਮ ਭਾਸ਼ਾ ਵਿੱਚ। ਅਮੈਰੀਕਨ ਟੂਰਿਸਟ ਦੇ ਬੈਗ ਵੀ ਮਿਲਦੇ ਨੇ ਇੱਥੇ ਵਧੀਆ ਕੁਆਲਿਟੀ 'ਚ। ਦੋਸਤੋ ਅਗਰ ਟਾਈਮ ਪਾਸ ਕਰਨਾ ਹੋਵੇ ਤਾਂ ਆਪਾਂ ਇੱਥੇ ਆ ਸਕਦੇ ਹਾਂ ਘੁੰਮਣ ਲਈ। ਇੱਕ ਵਧੀਆ ਪਲੇਸ ਹੈ, ਸਾਫ਼ ਸੁਥਰੀ ਹੈ ਅਤੇ ਇਹਨਾਂ ਦੇ ਸਿਕਿਉਰਿਟੀ ਪ੍ਰਬੰਧ ਵੀ ਬੜੇ ਵਧੀਆ ਨੇ। ਸਿਕਿਉਰਿਟੀ ਦੇ ਵਿੱਚੋਂ ਦੀ ਹੋ ਕੇ ਲੰਘਣਾ ਪੈਂਦਾ ਸਭ ਨੂੰ, ਕਿਸੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ ਇਹ ਸਿਕਿਉਰਿਟੀ ਪਿੱਛੇ। ਦੋਸਤੋ ਹੁਣ ਮੈਂ ਤਰਫ ਵੱਧ ਰਿਹਾ ਮੈਕਡੀ ਤਰਫ, ਕੁਛ ਖਾ ਪੀ ਵੀ ਲਈਏ ਆਪਾਂ, ਇਕੱਲਾ ਘੁੰਮਣਾ ਹੀ ਨਹੀਂ ਹੈ। ਚਲੋ ਦੋਸਤੋ ਤੁਸੀਂ ਇਹ ਦੇਖ ਰਹੇ ਹੋ ਮੈਂ ਮੈਕਡੀ ਅੰਦਰ ਆ ਗਿਆ ਹਾਂ ਅਤੇ ਕੁਛ ਖਾਣ ਲਈ ਮੈਂ ਇੱਥੋਂ ਮੰਗਾਊਂਗਾ। ਚਲੋ ਸੈਲਫ ਸਰਵਿਸ ਹੈ, ਇੱਥੋਂ ਆਪਾਂ ਕੁਛ ਲੈਂਦੇ ਹਾਂ ਖਾਣ ਲਈ। ਵਧੀਆ ਪਲੇਸ ਹੈ ਮੈਕਡੀ, ਓਮੈਕਸ ਮੋਲ ਪਟਿਆਲਾ ਵਿੱਚ। ਇਹਨਾਂ ਦੇ ਵੀ ਸੇਫਟੀ ਪ੍ਰਬੰਧ ਪੂਰੇ ਨੇ, ਮਾਸਕ ਵਗੈਰਾ ਲਗਾਏ ਹੋਏ ਨੇ। ਹਾਂਜੀ ਦੋਸਤੋ ਤੁਸੀਂ ਦੇਖ ਲਿਆ ਹੈ ਮੇਰਾ ਓਮੈਕਸ ਮੋਲ ਪਟਿਆਲਾ ਦਾ ਵਲੋਗ, ਅਮਲੋਹ ਟੂ ਪਟਿਆਲਾ। ਅਤੇ ਦੋਸਤੋ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰਾ ਵਲੋਗ। ਜੇ ਕੁਝ ਗਲਤੀ ਹੋਈ ਤਾਂ ਮਾਫ਼ ਕਰਨਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਕਰ ਦਿਓ ਜ਼ਰੂਰ ਵੀਡੀਓ 'ਤੇ। ਮੈਂ ਆਉਂਦੇ ਟਾਈਮ 'ਚ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲਿਆਉਂਦਾ ਰਹਾਂਗਾ। ਉਦੋਂ ਤੱਕ ਲਈ ਥੈਂਕਸ, ਥੈਂਕ ਯੂ ਫੋਰ ਵਾਚਿੰਗ।